ਆਂਦਾ ਕਿ ਜਿਹੜਾ ਨਿਭਿਆ ਵਕਤ ਸਵਾਦ ਦਾ ਨਿਭਿਆ, ਹੁਣ ਹੋਣਾ ਏਕਾ ਹੀ ਕੋਈ ਨਹੀਂ। ਸਾਰੀ ਉਮਰ ਜਨਾਬ ਦੀ ਨੌਕਰੀ ਦਾ ਚਾਇਆ ਯਾਕਬ ਠੇਕਾ ਹੀ ਕੋਈ ਨਹੀਂ। ਔਰ ਇੰਜੇ ਬਾਲ ਨਾ ਭਾਂਬੜ ਨਫ਼ਰਤ ਦੇ, ਸਾਨੂੰ ਲੱਗਣਾ ਸੇਕਾ ਹੀ ਕੋਈ ਨਹੀਂ। ਜਿਵੇਂ ਤੂੰ ਲਾਵਾਰ ਸਮਝ ਲਿਆ, ਏਡਾ ਮੈਂ ਬੇਟੇਕਾ ਹੀ ਕੋਈ ਨਹੀਂ। ਅਸੀਂ ਉਜੜ ਗਏ ਤਾਂ ਕੀ ਹੋਇਆ, ਇਸ ਜਾਗੇ ਚ ਕਿਤਨੇ ਸ਼ਾਹ ਉਜੜੇ, ਕਈ ਰੰਗ ਉਜੜੇ, ਕਈ ਸੰਗ ਉਜੜੇ, ਕਈ ਘਰ ਉਜੜੇ, ਕਈ ਰਾਹ ਉਜੜੇ, ਔਰ ਕਈ ਵਸਦੇ ਵਲਦੇ ਉਜੜ ਗਏ, ਔਰ ਕਈ ਵਸਣ ਦੀ ਕਰਕੇ ਚਾਹ ਉਜੜੇ। ਓਏ ਅਸੀਂ ਕਾਸਮ ਕੂੜੇ ਸਜਣਾ ਦਾ, ਬਸ ਕਰਕੇ ਗਲਤ ਵੀ ਸਾਹ ਉਜੜੇ। ਉਹਨੂੰ ਦੱਸੀ ਕਿ ਮੇਰੇ ਸਿਦਕ ਦਾ ਆਲੀਸ਼ਾਨ ਮਹਾਲ ਨਫ਼ਰਤ ਦੇ ਜ਼ਲਜ਼ਲੇ ਢਾਹ ਛੱਡਿਆ ਏ, ਦੋਹਰੇ ਵਾਹ ਕੇ ਹਾਲ ਬੇ ਵਸੀਆਂ ਦੇ ਉੱਤੋਂ ਗੁਰਬਤ ਫੇਰ ਕਰਾ ਛੱਡਿਆ ਏ। ਉਹ ਮਤਾਂ ਪਾ ਕੇ ਨਾ ਮਜਰੂ ਹੋਵੇ, ਦੇ ਸਿੱਖ ਨੂੰ ਸਬਰ ਦਾ ਫਾਹ ਛੱਡਿਆ ਏ, ਉਹਨੂੰ ਕਾਸਦ ਵੰਜ ਕੇ ਦਾਸ ਛੋੜੀ, ਤੈਨੂੰ ਆਕਬ ਜ਼ਹਿਣ ਤੋਂ ਲਾ ਛੱਡਿਆ। ਲਿਖਿਆ ਜਨਾਬ ਕਿ ਜ਼ਿੰਦਗੀ ਖੁਸ਼ਹਾਲ ਬੜੀ ਏ, ਆਓ ਜੋ ਮੇਰੇ ਨਾਲ ਖੜੀ ਏ। ਜ਼ਿੰਦਗੀ ਖੁਸ਼ਹਾਲ ਬੜੀ ਏ, ਉਹ ਜੋ ਮੇਰੇ ਨਾਲ ਖੜੀ ਏ। ਆ ਜੱਗ ਦੇ ਸਾਰਿਆਂ ਦੀ ਲੋੜ ਨਹੀਂ ਮੈਨੂੰ, ਮੇਰੇ ਲਈ ਮੇਰੀ ਮਾਂ ਬੜੀ। ਆਂਦਾ ਕਿ ਹੋਵੇ ਪੈਸਾ ਨਾ ਤੇ ਯਾਰ ਹੋਣੀ ਕੋਲ ਨਹੀਂ, ਉਹ ਬਹਿੰਦੇ ਕਿਹੜੇ ਹਾਲ ਵਿੱਚ ਵਸੇ, ਕਦੇ ਸੋ ਨਹੀਂ ਉਹ ਲੈਂਦੇ। ਟਾਈਮ ਸਭ ਦਾ ਲੰਘ ਜਾਂਦਾ, ਇੱਥੇ ਕਿਸੇ ਦਾ ਨਹੀਂ ਰੁਕਦਾ। ਬਾਈ ਮਾੜੇ ਟਾਈਮ ਵਿੱਚ ਤਾਂ ਸਾਲਾ ਕੋਈ ਫੋਨ ਮਾੜੇ, ਤੁਸੀਂ ਬਹੁਤੇ ਚੰਗੇ ਸਾਡੇ ਮਾੜਿਆਂ ਕੋਲੋਂ, ਬਹੁਤੇ ਚੰਗਿਆਂ ਨਾਲ ਨਹੀਂ ਬਾਈ ਨਹੀਂ ਜਾਣੀ। ਹੱਸਦੇ ਹੋਏ ਚਿਹਰਿਆਂ ਦਾ ਮਤਲਬ ਇਹ ਨਹੀਂ ਕਿ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਦੁੱਖ ਤਕਲੀਫ ਨਹੀਂ, ਬਸ ਉਹ ਦੁੱਖਾਂ ਨਾਲ ਡੀਲ ਕਰਕੇ ਜੀਣਾ ਸਿੱਖ ਜਾਂਦੇ ਆ। ਕੀ ਕਿਹਾ, ਸਾਡੇ ਪਿੱਛੇ ਜਾਣ ਦੇਣੀ ਤੁਸੀਂ? ਚਲੋ ਜਦੋਂ ਦਿੱਤੀ ਦੱਸ ਦੇਣਾ। ਕਿ ਇਸ਼ਕ ਦੇ ਸਾਰੇ ਚੱਕਰ ਗੋਲ ਨੇ, ਸਾਰੇ ਆਸ਼ਕ ਛੱਡੇ ਰੋਲ ਨੇ, ਕਿਸੇ ਪਿੱਛੇ ਕੋਈ ਨਹੀਂ ਮਰਦਾ, ਇਹ ਤਾਂ ਸਾਰੇ ਮੂੰਹ ਦੇ ਬੋਲ ਨੇ। ਹਾਂਜੀ, ਸਲਾਮ ਅਲੈਕੁਮ, ਤੇ ਕੀ ਹਾਲ ਚਾਲ ਨੇ ਸਭ ਦੇ? ਠੀਕ ਠਾਕ ਹੋ? ਅੱਜ ਕੱਲ ਜਿਹੜਾ ਸਭ ਤੋਂ ਜ਼ਿਆਦਾ ਮੇਰੇ ਕੋਲੋਂ ਸਵਾਲ ਪੁੱਛਿਆ ਜਾਂਦਾ ਕਮੈਂਟਾਂ ਚ, ਕਿ ਬਾਈ ਅਸੀਂ ਤੁਹਾਨੂੰ ਮਿਲਣਾ, ਤੁਸੀਂ ਕਿੱਥੇ ਰਹਿੰਦੇ ਹੋ? ਬਾਈ ਮੈਂ ਦੁਬਈ ਰਹਿਣਾ, ਦੁਬਈ ਕੰਮ ਕਰਨਾ, ਤੇ ਇਨਸ਼ਾਲਾ ਜਦੋਂ ਪਾਕਿਸਤਾਨ ਆਏ ਜ਼ਰੂਰ ਮੁਲਾਕਾਤ ਹੋਏਗੀ, ਤੇ ਲਵ ਯੂ ਭਰਾ, ਜਿਉਂਦੇ ਵਸਦੇ ਰਹੋ। ਮੈਂ ਹਰ ਦਰਬਾਰ ਤੇ ਸੁੱਖਾ ਸੁੱਖ ਦਾ ਸੀ ਤੇਰੀਆਂ, ਹੁਣ ਰਾਤੀ ਰੋ ਰੋ ਕੇ ਅੱਖਾਂ ਦੁਖਦੀਆਂ ਮੇਰੀਆਂ। ਮੰਗ ਸਾਡੀ ਸੀ, ਹੱਥ ਕਿਸੇ ਹੋਰ ਨੂੰ ਫੜਾ ਗਈ, ਅਸੇਲੀ ਤੇਰੀ ਦੱਸਦੀ ਸੀ ਕਿ ਤੇਰੇ ਛੱਲੇ ਵਾਲੀ ਥਾਂ ਤੇ ਮੁੰਦੀ ਹੋਰ ਤੋਂ ਪਵਾ ਗਈ। ਮੈਂ ਮੁੰਡਾ ਆ ਨਾ, ਖਬਸ ਕਰਕੇ ਇੱਥੇ ਪੂਰੀ, ਫਿਰ ਪਾ ਜਾਂਦੇ ਦੂਰੀ, ਫਿਰ ਇਹੀ ਕਹਿ ਕੇ ਛੱਡ ਦਿੰਦੇ ਕਿ ਸਾਡੇ ਘਰ ਦੀ ਮਜਬੂਰੀ। ਮਤ ਕੁੜੀਆਂ ਨੂੰ ਵੀ ਇਹੀ ਏ ਕਿ ਮੰਦਾ ਮਾਪਿਆਂ ਨੂੰ ਨਾ ਬੋਲੋ, ਐਵੇਂ 2 ਟਕੇ ਦੇ ਪਿਆਰ ਲਈ ਪੱਗ ਬਾਪੂ ਦੀ ਨਾ ਰੋਲੋ, ਪੱਗ ਬਾਪੂ ਦੀ ਨਾ ਰੋਲੋ।